गुड मॉर्निंग सारिआं नूं, किवें हो सारे? होप सारे बहुत वधिया ते चढ़दी कला दे विच होंगे। सवेर वेले थोड़ा जिहा हैंग होए हुंदे आ, कम हौली हौली, मतलब एक्चुअली थर्सडे दा फास्ट सीगा, फ्राइडे वाले दिन दी इह अपना ब्लॉग है। तो फ्राइडे वाले दिन सवेरे उठ के थोड़ा जिहा हौली हौली कम लगदे आ, बिकॉज एनर्जी लैवल बहुत डाउन हुंदा है। चाह इदा तो चाह चू पी ली, पर फिर भी थानू पता जिन्नी देर अंदर अन्न ना जाए उन्नी देर एनर्जी लैवल डाउन हुंदा है ना। रोटी नहीं मिलती हैगी तां बंदा कम किद्दां कर सकदा है ना। इस करके फिर थोड़ा जिहा अज्ज दे दिन एनर्जी लैवल डाउन हुंदा। मार रही सी झाड़ू, मैं कहा चल इन्हां दे उठण तों पहला पहला कम नबेड़ लां, पर नहीं निबड़िया, बिकॉज बहुत स्लो सीगी अज्ज मेरी स्पीड ही बहुत स्लो सीगी। बीपी थोड़ा जिहा डाउन लग रहा सीगा। वह जिनी देर नमक अंदर नहीं जाता, आयोडीन की कमी हो जाती है, तो फिर बीपी डाउन मेरा ऑटोमैटिकली चला जाता। हुण मैं सोच रही सी पहला जिवें मैं सुखे हुए सीगे फास्ट है ना, भी सत्त रखने ने है ना, वह मैं अपने पूरे कर ले सीगे। तो हुण मैं सोच रही सी भी मैं खुले फास्ट रखे हुए ने, तो आ देखो जी हनीत अपनी पॉट से बैठ के पॉटी करता हुंदा, तो ये भी गंदा बच्चा। पर हुण ना इहनू बहुत सोहनी हैबिट पा ली भी सवेरे ही इहने अपना काम फिनिश करके पॉटी करके नहा धो के हुणे चलिया अपने भूआ जी दे घरे है ना। तो मैं हुण सोच रही हाँ भी मैं वधा दा भी, मैं वैसे हुण खुले रखे सीगे भी जदों रखे गए ठीक है, जदों सेहत थोड़ी ना अलाओ कीता तां फिर उहदे विच गैप पा लाँगे है ना। कल मैं बहुत ज़्यादा औखी हुई रात, बहुत ज़्यादा सारी रात तड़फ तड़फ के कट्टी, इस करके मैं समझ नहीं आया भी मैं घबराहट हो गई सी। किस चीज़ नाल घबराहट हुई सी ए नहीं पता लग्या, भी भुख की घबराहट सी या मैं नींद नहीं आ रही सी या की प्रॉब्लम सी, मैं कुछ नहीं समझ आया। पर मैं ना जदों बाबा इन्नी प्रॉब्लम से मैं बाबा जी ने कहता सीगा, मैं बाबा जी प्लीज़ हुण मैं थोड़ा जिहा गैप पाऊंगी भी मैं फास्ट हले रखूंगी नहीं है ना। इत्थे हनीत चलिया अपने भुआ जी कोल, छुट्टियां कटन चले भू जी, कदों आएगा वापस? मंडे नहीं, तू तो शाम नु ही कह देना भी मेनू लै जाओ, है तीन बजे। हिंदी पापा तेरे ने सुन ली ना, हिंदी गाला कढ़णगे, कहणगे या पंजाबी या इंग्लिश, दैट्स इट, नो हिंदी। पापा सैड नो हिंदी, नहीं पापा कहते हिंदी नहीं बोलनी, पंजाबी बोलो या इंग्लिश बोलो, नो हिंदी। नवा सूट पाके पहुंच गए आपां पेके, वाइट सूट, अज मैं वाइट सूट पाया, मम्मी कहते सूट बहुत सोहना लग रहा है। सो दिखावा थानू मम्मी की कर रहे ने, मम्मी किचन च लगे हुए ने, मम्मी बना रहे ने अज साडे वास्ते स्पेशली कोफते, बट मेरा हैगा फास्ट, मैं नहीं खाना। मम्मी अपने जवाई वास्ते कोफते बना रहे ने क्योंकि अमन खुश होकर खाते हैं है ना। सो सच्ची मूँह फेस मेरा है ना पतला लगन लग गया अगे नालों है ना मम्मी, मेरा फेस अगे ना पतला हो गया मतलब भज दौड़ कदे उधर कदे उधर। हले तो मेरे बच्चों के बस एक तरीक तो सारे दे अपने स्कूल खुल जाने ने, फिर वो तो बाद देखते हैं किन्नी भज दौड़ होंगी है। हुण मैं 12 बज गए उरे आई हाँ, हुण देखदे आं उरों चक के समान बाजार जावांगे, बाजार दे की काम करांगे फिर तुहानूं बाजार च दिखाऊंगी। सूट दसो मेरा किद्दां लग रहा, सोहना लग रहा ना? नवां सूट पाता लिया, सोहना भी बथेरा लग रहा सी, पर मैं बहुत पछताई बिकॉज ये ना ऑरगेंजा दा सूट सीगा, इन्ना ज़्यादा गर्मी लगी चुभ रहा सीगा। फिर एको दम घर आना पिया, 2 बजे मैं दुपहरे घर आई, फिर मैं कपड़े चेंज करके गुर प्रताप नाल शॉपिंग ते गई। की शॉपिंग करके आया वो थोनू एंड च दिखाऊंगी, पर हले असी फाइंड आउट कर रहे हैं। असी लैन गए हाँ गुर प्रताप ते हनीत दा स्टेशनरी दा समान, जिवें बच्चों के तुसी थोनू भी पता भी बच्चों के एग्जाम्स खत्म हो चुके ने, ते हुण बच्चों लई असी समान खरीदते फिर रहे हाँ। तो नवी क्लासेस च हो गए तो सारा कुछ नवा चाहिए, थानू पता है ये बच्चों की हैबिट है भी इन्हों सारा कुछ हूँ नवा चाहिए। जदों अपने आप में भी हुंदा हुंदा सी, जब आप नवी क्लास जाते सी आपां नू भी हुंदा सी भी सानू सारा कुछ नवा चाहिए है ना। की लैके आए वो मैं थोनों एंड च दिखानी हाँ है ना, हले असी फाइंड आउट कर रहे हैं। आप गए हाँ विशाल, उतों मैं पहला एक दिन आप यूवी की शॉपिंग की, अज गुर प्रताप की शॉपिंग कर रहे। मैं ना हनीत लई क्रॉक्स देख रही थी, पर फिर मैं सिमी मेरे मामा जी की बेटी नाल गई सी, कहन लग गई दीदी भी क्रॉक्स दा ना हनीत नू गर्मी लगूगी, पर इन्ने सोहने सोहने कलर्स पए सीगे ना विशाल दे विच क्रॉक्स दे,
ਤੇ ਆਫਰਸ ਵੀ ਬਹੁਤ ਸੋਹਣੀਆਂ ਲੱਗੀਆਂ ਸੀ। ਐਂਡ 'ਚ ਤੁਹਾਨੂੰ ਆਫਰਸ ਵੀ ਦੱਸੂਗੀ ਵੀ ਅਸੀਂ ਜੋ ਜੋ ਸਮਾਨ ਲਿਆਇਆ ਵੀ ਉਹਨਾਂ 'ਤੇ ਕੀ ਆਫਰਸ ਲੱਗੀਆਂ ਨੇ, ਹੈ ਨਾ। ਅਤੇ ਇੱਥੇ ਹੋ ਰਹੀ ਸੀ ਬਿਲਿੰਗ, ਬਾਹਲਾ ਕੁਛ ਅਸੀਂ ਨਹੀਂ ਲਿਆ ਹੈਗਾ। ਬਿਲਿੰਗ ਕਰਾ ਕੇ ਗੁਰਪ੍ਰਤਾਪ ਨੂੰ ਮੂਹਰੇ ਕਰਤਾ ਸੀ, ਇਹ ਕਹਿੰਦਾ ਮੰਮਾ ਮੈਂ ਆਪਣੇ ਸਮਾਨ ਦਾ ਆਪੇ ਬਿੱਲ ਕਰਾਊਂਗਾ। ਮੈਂ ਕਿਹਾ ਚੱਲ ਤੂੰ ਕਰਾ, ਨਾਲੇ ਬੱਚੇ ਨੂੰ ਥੋੜ੍ਹਾ ਨੌਲੇਜ ਆਉਂਦੀ ਹੈ ਵੀ ਕਿਵੇਂ ਹੈ ਨਾ ਲੈਣੀ ਹੈ ਚੀਜ਼। ਇੱਥੇ ਲਓ ਜੀ ਦੇਖੋ ਖੇਤਾਂ ਦੀ ਹਰਿਆਲੀ ਮੈਂ ਤੁਹਾਨੂੰ ਦਿਖਾਉਣੀ ਹੈ। ਹੁਣ ਅਸੀਂ ਕਿੱਥੇ ਚੱਲੇ ਹਾਂ, ਅੱਜ ਸਾਰੀ ਦਿਹਾੜੀ ਮੈਂ ਫਿਰਨ 'ਤੇ ਸੀਗੀ। ਫਿਰ ਮੇਰੀ ਤਾਂ ਸੱਸ ਨੇ ਮੇਰਾ ਨਾਮ ਵੀ ਰੱਖਤਾ ਵੀ ਇਹ ਤਾਂ ਫਿਰਨ ਵਾਲੀ ਹੈ, ਕਿੱਥੇ ਇਹ ਸਾਡੇ ਘਰੇ ਸਾਡਾ ਘਰ ਕਿੱਥੋਂ ਸਾਂਭਲੂਗੀ, ਸਾਰਾ ਦਿਨ ਇਹਨੇ ਫਿਰਨਾ ਹੈ। ਜਦੋਂ ਲਓ ਜੀ ਇੱਥੇ ਆਪਾਂ ਪਹੁੰਚ ਗਏ ਰੰਮੀ ਭੂ ਜੀ ਦੇ ਘਰੇ, ਹਨੀਤ ਦੇ ਭੂ ਜੀ ਦੇ ਘਰੇ ਹਨੀਤ ਨੂੰ ਲੈਣ ਗਏ ਹਾਂ। ਸ਼ਾਮ ਨੂੰ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਹਨੀਤ ਨੇ ਕਹਿ ਦੇਣਾ ਵੀ ਮੈਨੂੰ ਤਾਂ ਲੈ ਜਾਓ, ਹੈ ਨਾ। ਉਹੀ ਗੱਲ ਹੋਈ, ਫੋਨ ਆ ਗਿਆ 5 ਵਜੇ, ਕਿਉਂਕਿ ਤੁਹਾਨੂੰ ਪਤਾ ਹਲੇ ਬਹੁਤ ਛੋਟੀ ਹੈ, ਮੇਰੇ ਬਿਨਾਂ ਰਾਤ ਨੂੰ ਸੌ ਨਹੀਂ ਸਕਦੀ, ਦਿਨੇ ਦਿਨੇ ਖੇਡ ਲੂਗੀ। ਆਹ ਦੀਦੀ ਉਹਨਾਂ ਨੇ ਡਰਾਇੰਗ ਰੂਮ ਰੈਡੀ ਕੀਤਾ, ਬਹੁਤ ਸੋਹਣਾ, ਮੈਨੂੰ ਬਹੁਤ ਪਸੰਦ ਆਇਆ, ਹੈ ਨਾ। ਅਤੇ ਇੱਥੇ ਆਉਂਦੇ ਸਾਰ ਪਿਓਤੀ ਨੇ ਮੇਰੀ ਪੂਰੀ ਹੈਲਪ ਕੀਤੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਮੈਂ ਬਹੁਤ ਟਾਇਰਡ ਸੀਗੀ। ਪਹਿਲਾਂ ਉੱਧਰ ਮੰਮੀ ਦੇ ਉੱਧਰਲੇ ਘਰ ਜਾ ਕੇ ਕੰਮ ਦੇ ਕੇ ਆਈ, ਮਾਸਟਰਾਂ ਤੋਂ ਕੰਮ ਕਰਾ ਕੇ ਫਿਰ ਗੁਰਪ੍ਰਤਾਪ ਨੂੰ ਬਾਜ਼ਾਰ ਲੈ ਕੇ ਗਈ, ਫਿਰ ਹਨੀਤ ਨੂੰ ਅਸੀਂ ਲੈਣ ਗਏ, ਫਿਰ ਮੈਂ ਸ਼ਾਮ ਨੂੰ ਤੁਹਾਨੂੰ ਪਤਾ ਦਾਲ ਸਬਜ਼ੀ ਦਾ ਕਰਨਾ, ਹੈ ਨਾ। ਅਤੇ ਹਨੀਤ ਅਤੇ ਪਾਪਾ ਕਹਿੰਦੇ ਵੀ ਮੈਂ ਅਸੀਂ ਕੱਪੜੇ ਲਾ ਦਿੰਦੇ ਹਾਂ ਵੀ ਚੱਲ ਤੇਰੀ ਇੰਨੀ ਹੈਲਪ ਹੋ ਜੂ। ਮੈਂ ਕਿਹਾ ਚੱਲ ਤੈਂ ਮੈਂ ਦੇਖੂੰਗੀ, ਸਵੇਰੇ ਮਾਰੂੰਗੀ ਵੀ ਹੁਣ ਨਹੀਂ ਮੇਰੇ ਤੋਂ ਵੱਜਣੇ, ਕਿਉਂਕਿ ਹੁਣ ਬੱਚਿਆਂ ਨੇ ਵੀ ਆ ਜਾਣਾ, ਹੁਣ ਗੁਰਪ੍ਰਤਾਪ ਵੀ ਉਰੀ ਆ ਜੂਗਾ, ਅਤੇ ਉਹਦੀ ਉਹਨੂੰ ਦੇਖੂੰਗੀ ਕੀ ਖਾਣ ਨੂੰ ਦਊਂਗੀ, ਅਤੇ ਅਸੀਂ ਰਲ ਮਿਲ ਕੇ ਦੇਖਦੀ ਹਾਂ ਹੁਣ ਮੈਂ ਕਿਹਦੇ ਲਈ ਕੀ ਬਣਾਉਂਦੀ ਹਾਂ। ਵੈਸੇ ਮੇਰੀ ਕੱਲ੍ਹ ਦੀ ਦਾਲ ਸਬਜ਼ੀ ਬਚੀ ਵੀ ਪਈ ਹੈ, ਬਿਕੋਜ਼ ਮੰਮੀ ਨੇ ਕੋਫਤੇ ਬਣਾ ਕੇ ਭੇਜੇ ਸੀ ਮੈਨੂੰ ਕੱਲ੍ਹ, ਸੋਰੀ ਅੱਜ ਹੀ ਭੇਜੇ ਸੀਗੇ ਕੋਫਤੇ ਬਣਾ ਕੇ, ਅਤੇ ਉਹ ਮੇਰੇ ਪਏ ਨੇ, ਉਹੀ ਜਾਂ ਰਾਤ ਨੂੰ ਅਸੀਂ ਖਾ ਲਾਂਗੇ, ਦੇਖਦੇ ਹਾਂ ਹੁਣ ਕਿੱਦਾਂ ਕਰਦੇ, ਕਿਉਂਕਿ ਬੱਚੇ ਕੋਫਤੇ ਖਾਂਦੇ ਨਹੀਂ ਹੈਗੇ, ਇਹਨਾਂ ਲਈ ਕੁਛ ਹੋਰ ਬਣਾ ਦਾਂਗੇ, ਹੈ ਨਾ। ਅਤੇ ਹਨੀਤ ਨੂੰ ਹੁਣ ਅਸੀਂ ਟਾਲ ਰਹੇ ਹਾਂ, ਦੇਖ ਲਓ ਆਹ ਜਿਹੜੀ ਕੈਂਡੀਜ਼ ਨੇ ਇਹਨੇ ਜਮ੍ਹਾਂ ਨਹੀਂ ਖਾਧੀਆਂ, ਦੇਖ ਲਓ ਬਰਥਡੇ ਵੇਲੇ ਦਾ। ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਇਹ ਤਾਂ ਖਰਾਬ ਵੀ ਹੋ ਗਈ ਹੋਣੀ ਜਿਹੜੀਆਂ ਤੇਰੀਆਂ ਚੋਕਲੇਟਸ ਨੇ। ਆਹ ਕੁੱਜੇ ਲੈ ਕੇ ਆਏ ਹਾਂ, ਇਹ ਮੈਂ ਕੁੱਜਾ ਲੈ ਕੇ ਆਈ ਹਾਂ ਜਿਹੜਾ ਲਿਵਰ ਡੀਟੋਕਸੀਫਾਈ ਕਰਨ ਲਈ ਨਾ, ਕਹਿੰਦੇ ਜਿਹੜੇ ਆਲੂ ਪਖਾਰੇ ਮਿਲਦੇ ਨੇ ਸੁੱਕੇ ਆਲੂ ਪਖਾਰੇ, ਹੈ ਨਾ, ਉਹਨਾਂ ਨੂੰ ਭਿਉਂ ਕੇ ਰੱਖ ਦਿਉ ਰਾਤ ਨੂੰ, ਨਾਲ ਥੋੜ੍ਹੀ ਜਿਹੀ ਇਮਲੀ ਕੁੱਜੇ ਦੇ ਵਿੱਚ, ਅਤੇ ਉਹ ਨੈਕਸਟ ਡੇ ਤੁਸੀਂ ਪੀ ਕੇ ਦੇਖੋ। ਜਿਵੇਂ ਅੱਜ ਕੱਲ੍ਹ ਬੱਚਿਆਂ ਦਾ ਵੀ ਲਿਵਰ ਫੈਟੀ ਹੋ ਰਿਹਾ, ਹੈ ਨਾ, ਬਾਹਰਲਾ ਖਾਣ ਕਰਕੇ ਲੇਡੀਜ਼ ਦਾ ਵੀ ਹੋ ਰਿਹਾ। ਅਮਨ ਦੇ ਲਿਵਰ ਵਾਸਤੇ ਵੀ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਬਹੁਤ ਜ਼ਿਆਦਾ ਡੀਟੋਕਸੀਫਾਈ ਬੈਸਟ ਸੋਲਿਊਸ਼ਨ ਹੈ, ਦਵਾਈਆਂ ਨਾਲੋਂ ਵੀ ਸਭ ਤੋਂ ਬੈਸਟ ਸੋਲਿਊਸ਼ਨ ਹੈ ਇਹ ਡੀਟੋਕਸੀਫਾਈ ਕਰਨ ਨੂੰ ਲਿਵਰ ਵਾਸਤੇ, ਹੈ ਨਾ। ਕਰਕੇ ਦੇਖਦੇ ਹਾਂ, ਹੋਪ ਸੋ ਠੀਕ ਹੋਵੇ ਪਹਿਲਾਂ। ਪਰ ਮੈਂ ਪਿਛਲੇ ਸਾਲ ਜਦੋਂ ਅਮਨ ਨੂੰ ਜੌਂਡਸ ਹੋ ਗਿਆ ਸੀਗਾ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ ਅਮਨ ਦਾ, ਉਦੋਂ ਮੈਂ ਇਹ ਭਿਉਂ ਭਿਉਂ ਕੇ ਦਿੱਤੇ ਨੇ ਇਹਨਾਂ ਨੂੰ, ਸਗੋਂ ਨਿਰਣੇ ਕਾਲਜੇ ਵੀ ਦਿੱਤੇ ਨੇ, ਉਹਦੇ ਨਾਲ ਇਹਨਾਂ ਦਾ ਲਿਵਰ ਬਿਲਕੁਲ ਠੀਕ ਹੋ ਗਿਆ ਸੀ, ਜੌਂਡਸ 0% ਰਹਿ ਗਿਆ ਸੀ। ਪਰ ਹੁਣ ਫਿਰ ਇਹਨਾਂ ਨੇ ਪੀਣਾ ਛੱਡਤਾ, ਪਤਾ ਨਹੀਂ ਇਹਨਾਂ ਨੂੰ ਟੇਸਟ ਹੀ ਨਹੀਂ ਲੱਗਦਾ ਜਾਂ ਕੀ ਹੈ। ਅਤੇ ਆਹ ਲਓ ਜੀ, ਆਹ ਬਾਪੂ ਅਤੇ ਪਾਪਾ ਫੇਲ ਹੋ ਗਏ, ਰੋਟੀ ਖਵਾਉਣ ਲੱਗੇ ਸੀਗੇ, ਕੁੜੀ ਨੂੰ ਜ਼ੋਰ ਲਾ ਲਿਆ ਸੀ ਦੋਨਾਂ ਜਾਣਿਆਂ ਨੇ, ਕਹਿੰਦੇ ਅਸੀਂ ਰੋਟੀ ਖਵਾਵਾਂਗੇ, ਹੁਣ ਮੇਰੇ ਨਾਲ ਲੜ ਰਹੇ ਨੇ, ਕਹਿੰਦੇ ਅੱਧੀ ਕੁ ਤਾਂ ਖਵਾਤੀ। ਮੈਂ ਕਿਹਾ ਅੱਧੀ ਨਾਲ ਕੀ ਹੈ, ਮੈਂ ਤਾਂ ਤੁਹਾਨੂੰ ਚੈਲੰਜ ਦਿੱਤਾ ਸੀ ਵੀ ਪੂਰੀ ਰੋਟੀ ਖਵਾਓ, ਦੋਨੋਂ ਪਿਓਾਂ ਨੂੰ ਚੈਲੰਜ ਦਿੱਤਾ ਸੀਗਾ ਕੁੜੀ ਦਿਆਂ ਨੂੰ, ਪਰ ਉਹ ਦੋਨੋਂ ਫੇਲ ਹੋ ਗਏ, ਹੈ ਨਾ। ਮੇਰਾ ਇੰਨੀ ਜ਼ਿਆਦਾ ਜ਼ਿੱਦੀ ਹੈ ਤਾਂ ਕਿਸੇ ਨੂੰ ਵੀ ਫੇਲ ਕਰ ਦੇਵੇ ਰੋਟੀ ਦੇ ਮਾਮਲੇ ਵਿੱਚ, ਹੈ ਨਾ। ਮੈਨੂੰ ਸੀਗਾ ਵੀ ਚੱਲ ਬੀਰੇ ਦੇ ਚਾਹ ਨਾਲ ਸ਼ਾਇਦ ਖਾ ਲਵੇ, ਹੈ ਨਾ, ਬਾਪੂ ਜੀ ਦੇ ਚਾਹ ਨਾਲ ਖਾ ਲਵੇ, ਸ਼ਾਇਦ ਬੀਰੇ ਦੇ ਕਹੇ 'ਤੇ ਖਾ ਲਵੇ। ਆਹ ਲਓ ਜੀ, ਬੀਰੇ ਦੀ ਤਾਂ ਐਨਕ ਵੀ ਤੋੜਤੀ ਇਹਨੇ। ਮੈਂ ਕਿਹਾ ਤੇਰੇ ਤਾਂ ਬਾਪੂ ਚੰਗੇ ਨੇ ਜਿਹੜੇ ਤੈਨੂੰ ਕੁਛ ਕਹਿੰਦੇ ਨਹੀਂ ਹੈਗੇ, ਹੈ ਨਾ। ਅਤੇ ਐਡਾ ਵੱਡਾ ਚੈਲੰਜ ਵੀ ਅਸੈਪਟਡ ਨਹੀਂ ਹੋਇਆ ਵੀਰੇ ਉਹਨਾਂ ਤੋਂ, ਹੁਣ ਮੈਨੂੰ ਚੈਲੰਜ ਦੇ ਕੇ ਦੇਣ, ਮੈਂ ਦੱਸੂਗੀ। ਆ ਗੁਰਪ੍ਰਤਾਪ ਲੈ ਕੇ ਆਇਆ ਬੋਟਲ, ਹਨੀਤ ਨੂੰ ਵੀ ਲਿਆ ਕੇ ਦੇਣੀ ਹੈ ਇਹਦੇ ਨਾਲ ਦੀ ਸੇਮ। ਇਹ ਅਸੀਂ ਮੈਂ ਤੁਹਾਨੂੰ ਦੱਸਣੀ ਆ ਵੀ ਕੀ ਸ਼ਾਪਿੰਗ ਅਸੀਂ। ਹਨੀਤ ਨੂੰ ਤਾਂ ਇੰਨੀ ਜੈਲਸੀ ਹੋ ਜਾਂਦੀ ਹੈ ਨਾ ਵੀ ਵੀਰ ਜੀ ਨੂੰ ਬੋਟਲ ਲਿਆਤੀ, ਮੇਰੇ ਨਾਲ ਇੰਨਾ ਜ਼ਿਆਦਾ ਲੜ ਰਹੀ ਸੀ, ਕਹਿੰਦੀ ਮੈਂ ਹੁਣ ਦੇਣੀ ਨਹੀਂ ਬੋਟਲ। ਮੈਂ ਕਿਹਾ ਮੈਨੂੰ ਦਿਖਾ ਤਾਂ ਦੇਣ ਦੇ ਸਮਾਨ, ਮੈਂ ਕੀ ਲੈ ਕੇ ਆਈ ਹਾਂ, ਹੈ ਨਾ, ਮੈਂ ਵੀ ਦੇਖ ਲਾਂ। ਪਰ ਉਹਨੇ ਦੇਣੀ ਓ ਨਹੀਂ ਹੈਗੀ, ਆਪਦਾ ਬੈਗ ਇੱਕ ਦੇ ਦੋ ਦਿਨ ਪਹਿਲਾਂ ਲਿਆ ਹੀ, ਉਹ ਨੀਚਾ ਚੜਿਆ ਹੈਗਾ। ਹੁਣ ਜਿਹੜੀਆਂ ਚੀਜ਼ਾਂ ਗੁਰਪ੍ਰਤਾਪ ਨਵੀਆਂ ਲੈ ਕੇ ਆਇਆ, ਉਹ ਜੈਲਸ ਹੋਈ ਪਈ ਹੈ, ਇੰਨੀ ਜ਼ਿਆਦਾ ਜੈਲਸ ਹੋਈ ਪਈ ਹੈ। ਗੁਰਪ੍ਰਤਾਪ ਵਿਚਾਰਾ ਬੈਠਾ ਝਾਕਦਾ ਵੀ ਮੈਨੂੰ ਸ਼ਾਇਦ ਦੇ ਦੂਗੀ ਵੀ ਅਸੀਂ ਦਿਖਾ ਦਾਂਗੇ। ਥੋੜੀਆਂ ਕੰਟਰੀਜ਼ ਨੇ, ਬ੍ਰਾਜ਼ੀਲ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਅਰਜਨਟੀਨਾ, ਸਾਰੀਆਂ ਆਲਮੋਸਟ ਲਿਖੀਆਂ ਹੋਈਆਂ। ਬਹੁਤ ਸੋਹਣੀ ਹੈ, ਸਟੀਲ ਦੀ ਬੋਟਲ ਹੈ, ਬਹੁਤ ਸੋਹਣੀ ਬੋਟਲ ਹੈ।
ਕਿੰਨੇ ਦੀ ਆਈ ਸੀਗੀ ਇਹ ਪਹਿਲਾਂ 200 ਦੀ ਆਈ ਸੀ ਹਨਾ 200 ਦੀ ਇਹ ਬੋਟਲ ਆਈ ਸੀ ਤੇ ਆ ਲੈ ਕੇ ਆਇਆ ਗੁਰਪ੍ਰਤਾਪ ਬੈਗ ਹਨੀਤ ਦਾ ਬੈਗ ਤੁਸੀਂ ਆਲਰੇਡੀ ਦੇਖ ਚੁੱਕੇ ਹੋ ਪਿੰਕ ਬਲੈਕ ਮੁੰਡਿਆਂ ਦਾ ਆਲਵੇਸ ਫੇਵਰਿਟ ਕਲਰ ਬਲੈਕ ਕੁੜੀਆਂ ਦਾ ਆਲਵੇਸ ਫੇਵਰਿਟ ਕਲਰ ਪਿੰਕ ਇਹ ਗੁਰਪ੍ਰਤਾਪ ਲੈ ਕੇ ਆਇਆ ਇਹ ਮੈਨੂੰ ਨਹੀਂ ਪਤਾ ਕਿਹੜੇ ਬ੍ਰਾਂਡ ਦਾ ਲੈ ਕੇ ਆਇਆ ਆਈ ਡੋਨਟ ਨੋ ਉੱਥੇ ਸਾਨੂੰ ਬਸ ਆਹ ਸੋਹਣਾ ਲੱਗਿਆ ਤਾਂ ਲੈ ਕੇ ਆਇਆ ਤੇ ਹੋਰ ਅਸੀਂ ਕੀ ਲੈ ਕੇ ਆਇਆ ਉਹ ਵੀ ਤੁਹਾਨੂੰ ਦੱਸਾਂਗੇ ਵੇਟ ਅਸੀਂ ਲੈ ਕੇ ਆਇਆ ਗੁਰਪ੍ਰਤਾਪ ਲਈ ਰੈਜ਼ਿਸਟਰਸ ਇਹ ਸਾਰਾ ਕੁਝ ਅਸੀਂ ਨਾ ਉੱਥੋਂ ਲੈ ਕੇ ਆਇਆ ਵਿਸ਼ਾਲ ਚੋਂ ਇੱਕ ਪੈਕ ਮਿਲਿਆ ਸਾਨੂੰ 99 ਦਾ 50 ਰੁਪੀਸ ਦਾ ਰੈਜ਼ਿਸਟਰ ਮਿਲਦਾ ਬਾਹਰ ਹਨਾ ਇਹ 45 ਦਾ ਪਿਆ ਆਪਾਂ ਨੂੰ ਥੋੜਾ ਜਿਹਾ ਕਾਫੀ ਫਰਕ ਪਿਆ ਥੋੜਾ ਨਹੀਂ ਜਦੋਂ ਆਪਾਂ 8 ਰੈਜ਼ਿਸਟਰ ਲਏ ਨੇ ਤਾਂ ਉਹਦੇ ਚ 5-5 ਰੁਪਏ ਲਾ ਲਓ ਕਾਫੀ ਆਪਾਂ ਨੂੰ ਫਰਕ ਪਿਆ ਹਨਾ ਇੱਕ ਰੈਜ਼ਿਸਟਰ ਚ 5 ਰੁਪੀਸ ਛੁੱਟੇ ਨੇ ਤਾਂ 8 ਰੈਜ਼ਿਸਟਰ ਲੈ ਕੇ ਆਇਆ ਇਸ ਕਰਕੇ ਮੈਨੂੰ ਅੱਛਾ ਲੱਗਿਆ ਵਿਸ਼ਾਲ ਚੋਂ ਫਿਰ ਮੈਂ ਅਸੀਂ ਇਹ 8 ਰੈਜ਼ਿਸਟਰਸ ਲੈ ਕੇ ਆਇਆ ਕਿਉਂਕਿ ਗੁਰਪ੍ਰਤਾਪ ਕਹਿੰਦਾ ਹੈ ਕਿ ਮੈਂ ਕਾਪੀਜ਼ ਦੇ ਵਿੱਚ ਕੰਮ ਨਹੀਂ ਕਰਨਾ ਮੰਮਾ ਵੱਡੀ ਕਲਾਸ ਤੇ ਆ ਆਫਰਸ ਤੁਸੀਂ ਕਹਿੰਦੇ ਹੁੰਦੇ ਹੋ ਵੀ ਆਫਰਸ ਸਾਨੂੰ ਦੱਸਿਆ ਕਰੋ ਤਾਂ ਮੈਨੂੰ ਆ ਚੀਜ਼ ਦਾ ਆਫਰ ਬਹੁਤ ਅੱਛੀ ਲੱਗੀ ਮੈਂ ਤੁਹਾਨੂੰ ਇਸ ਲਈ ਦੱਸ ਰਹੀ ਹਾਂ ਵੈਸੇ ਆ ਬੈਗ ਵੀ ਕੋਈ ਬਾਣਾ ਐਕਸਪੈਂਸਿਵ ਨਹੀਂ ਹੈ ਜੈ ਅਸੀਂ 600 ਦਾ ਬੈਗ ਹੈ ਵਧੀਆ ਲੱਗਿਆ ਮੈਨੂੰ ਆ ਡਾਇਰੀ ਲੈ ਕੇ ਆਇਆ ਗੁਰਪ੍ਰਤਾਪ ਆਪਣੇ ਨੋਟਸ ਲਿਖਣ ਲਈ 99 ਦੀ ਬਹੁਤ ਵਧੀਆ ਚੀਜ਼ਾਂ ਮਿਲ ਗਿਆ ਸੀ ਥੋੜਾ ਜਿਹਾ ਆਹੀ ਸਮਾਨ ਲੈਣ ਗਏ ਸੀ ਇੱਕ ਪੈਨਸਲ ਬਾਕਸ ਲੈਣ ਗਏ ਸੀ ਉਹ ਇਹਨੂੰ ਪਸੰਦ ਨਹੀਂ ਆਇਆ ਗੁਰਪ੍ਰਤਾਪ ਨੂੰ ਸੱਚ ਗੁਰਪ੍ਰਤਾਪ ਇਹਦੀ ਚੱਪਲ ਲੈ ਕੇ ਆਏ ਸੀ ਉਹ ਕਿੱਥੇ ਦਿਖਾਈ ਬਹੁਤ ਸੋਹਣੀਆਂ ਨੇ ਉਹ ਮੈਂ ਤੁਹਾਨੂੰ ਦਿਖਾਉਣੀਆਂ ਵੈਸੇ ਹਨੀਤ ਨੇ ਪਾ ਲਈਆਂ ਆਲਰੇਡੀ ਉਹ ਚੱਪਲ ਪਾ ਕੇ ਇਹ ਗਊਸ਼ਾਲਾ ਜਾਏ ਪਰ ਮੈਂ ਤੁਹਾਨੂੰ ਦਿਖਾਉਣੀਆਂ ਬਹੁਤ ਕਿਊਟ ਜੀਆਂ ਚੱਪਲਾਂ ਨੇ ਹਨੀਤ ਦੀਆਂ ਇਹ ਇਹਦੇ ਉੱਤੇ ਬੀਜ਼ ਬੜੇ ਹੋਏ ਨੇ ਦੇਖੋ ਕਿੰਨੇ ਸੋਹਣੇ ਕਿਊਟ ਚੱਪਲਾਂ ਨੇ ਬਹੁਤ ਪਸੰਦ ਆਈਆਂ ਸਾਰਿਆਂ ਨੂੰ ਮਤਲਬ ਹਨੀਤ ਨੇ ਇੱਕ ਪਹਿਲਾਂ ਚੱਪਲ ਲੈ ਕੇ ਆਈ ਸੀ ਉਹ ਲੱਗਦੀ ਸੀਗੀ ਇਸ ਕਰਕੇ ਫਿਰ ਇਹ ਸੌਫਟ ਚੱਪਲ ਦੇਖ ਕੇ ਸਪੈਸ਼ਲ ਮੈਂ ਲੈ ਕੇ ਆਈ ਆ ਇਹ ਵੀ ਵਿਸ਼ਾਲ ਚੋਂ ਲੈ ਕੇ ਆਇਆ ਇਹ ਮੈਨੂੰ ਲੱਗਦਾ 120 ਦੀ ਸੀ ਕੁਛ ਇਦਾਂ 129 ਖੋ ਕੇ ਪਾ ਲੀਆਂ ਚੱਪਲਾਂ ਹਨਾ ਮਤਲਬ ਐ ਨਹੀਂ ਹੈਗਾ ਵੀ ਹੁਣ ਤਾਂ ਨਾ ਖੋਆ ਖਵਾਈ ਜੀ ਕਰਦੀ ਹੈ ਪਤਾ ਨਹੀਂ ਹੁਣ ਹਨੀਤ ਕਿੱਦਾਂ ਦੀ ਹੋ ਗਈ ਜਿੰਨੀ ਇਹ ਸੌਫਟ ਜੀ ਸੀਗੀ ਮੈਨੂੰ ਐ ਹੁੰਦਾ ਸੀ ਹਾਏ ਮੇਰੀ ਕੁੜੀ ਸੌਫਟ ਸੌਫਟ ਜੀ ਹੋਊਗੀ ਓਨਾ ਹੀ ਨਾ ਇੰਨੀ ਜ਼ਿੱਦੀ ਹੋਈ ਹੋਈ ਹੈ ਇੰਨੀ ਖੋਆ ਖਵਾਈ ਜੇ ਗੁਰਪ੍ਰਤਾਪ ਕੋਈ ਚੀਜ਼ ਲੈ ਲੈਂਦਾ ਉਹਦੇ ਚੀਕ ਝਗਾੜਾ ਪਾ ਦਿੰਦੀ ਹੈ ਇੱਕ ਨਾ ਕੁਛ ਅੱਜ ਕੀ ਹੋਇਆ ਇਹ ਰੰਮੀ ਦੀਦੀ ਕੋਲ ਰਹਿ ਕੇ ਆਈ ਹੈ ਇਹ ਦੁਪਹਿਰੇ ਸੁੱਤੀ ਨਹੀਂ ਇਹਦਾ ਸ਼ਡਿਊਲ ਹਿੱਲ ਗਿਆ ਹੁਣ ਇਹਨੂੰ ਆਈ ਹੋਈ ਹੈ ਨੀਂਦ ਦੇਖੋ ਕਮਲਿਆਂ ਵਾਂਗ ਫਿਰੀ ਜਾਂਦੀ ਹੈ ਹੁਣ ਇਹਨੂੰ ਪੂਰੀ ਨੀਂਦ ਆਈ ਹੋਈ ਹੈ ਨੀਂਦ ਦੀ ਲੋੜ ਚ ਫਿਰ ਰਹੀ ਹੈ ਹਨਾ ਇੰਨੀ ਨੀਂਦ ਦੀ ਲੋੜ ਚ ਫਿਰ ਰਹੀ ਸੀ ਹਨੀਤ ਵੀ ਦੋ ਵਾਰ ਤਾਂ ਬੈੱਡ ਚੋਂ ਵੱਜਣੋਂ ਬਚ ਗਈ ਉਧਰੋਂ ਮੇਰੀ ਮਾਂ ਦੀ ਵੀ ਆਵਾਜ਼ ਤੁਤਲਾ ਰਹੀ ਹੈ ਬਿਕਾਜ਼ ਮੈਨੂੰ ਵੀ ਪੂਰੀ ਨੀਂਦ ਆਈ ਹੋਈ ਹੈ ਤੇ ਦੀਦੀ ਕਹਿੰਦੇ ਮੈਂ ਤਾਂ ਨਹੀਂ ਸਵਾਇਆ ਹੈਗਾ ਵੀ ਮੈਨੂੰ ਐਂ ਸੀ ਵੀ ਤੁਹਾਨੂੰ ਰਾਤ ਨੂੰ ਤੰਗ ਕਰੂਗੀ ਕਹਿੰਦੇ 5 ਵਜੇ ਸੌਂਦੀ ਸੀ ਵੀ ਤਾਂ ਨਹੀਂ ਸਵਾਇਆ ਵੀ ਰਾਤ ਨੂੰ ਤੁਹਾਨੂੰ ਤੰਗ ਕਰੂਗੀ ਹਨਾ ਫਿਰ ਤਾਂ ਕਰਕੇ ਮੈਂ ਕਿਹਾ ਦੀਦੀ ਚਲੋ ਠੀਕ ਹੈ ਵੈਸੇ ਤਾਂ ਮੈਨੂੰ ਲੱਗਿਆ ਵੀ ਦੀਦੀ ਨੇ ਚਲ ਨਹੀਂ ਵਧੀਆ ਸਵਾਇਆ ਹੈਗਾ ਵੀ ਰਾਤ ਨੂੰ ਛੇਤੀ ਸੌਂਜੂ ਪਰ ਆ ਕੇ ਇੰਨਾ ਕੁ ਸਮਾਨ ਪਾਇਆ ਸਾਡੇ ਸਾਰਿਆਂ ਦੇ ਹੱਥਾਂ 'ਚੋਂ ਰੋਟੀ ਛਡਾਤੀ ਇੰਨਾ ਕੁ ਸਮਾਨ ਪਾਇਆ ਇਹਨੇ ਹਨਾ ਬਸ ਕਰਾਈ ਪਈ ਹੈ ਫਿਰ ਅਮਨ ਨੂੰ ਵੀ ਗੁੱਸਾ ਕਦੇ ਅੱਜ ਤੱਕ ਅਮਨ ਨੂੰ ਗੁੱਸਾ ਨਹੀਂ ਆਇਆ ਗੋਲੇ ਵੀਰੇ ਨੂੰ ਕਦੇ ਗੁੱਸਾ ਨਹੀਂ ਆਇਆ ਐਤਕੀ ਤਾਂ ਉਹਨਾਂ ਦੋਨਾਂ ਨੂੰ ਵੀ ਆ ਗਿਆ ਦੋਨਾਂ ਨੇ ਕਿਹਾ ਕਹਿੰਦੇ ਜਿਕਰ ਥੱਪੜ ਲਾ ਦਈਏ ਮੈਂ ਕਿਹਾ ਜਦ ਮੈਂ ਲਾਉਂਦੀ ਹਾਂ ਉਦੋਂ ਤਾਂ ਤੁਸੀਂ ਕਹਿੰਦੇ ਹੋ ਵੀ ਕਿਉਂ ਮਾਰਦੀ ਹੈ ਮੈਂ ਕਿਹਾ ਇੰਨਾ ਗੁੱਸਾ ਆਉਂਦਾ ਵੀ ਇੰਨਾ ਤੰਗ ਕਰਦੀ ਹੈ ਸ਼ਾਮ ਨੂੰ ਹਨਾ ਸ਼ਾਮ ਨੂੰ ਡੈਫੀਨੇਟਲੀ ਕਰਦੀ ਹੈ ਜਿਸ ਦਿਨ ਇਹ ਨਾ ਸੌਵੇ ਨਾ ਉਸ ਦਿਨ ਇਹਨੇ ਸ਼ਾਮ ਨੂੰ ਤੰਗ ਕਰਨਾ ਹੀ ਕਰਨਾ ਸੋ ਹਨਾ ਹੁਣ ਸੌਂਗੀ ਤਾਂ ਹੀ ਸ਼ਾਂਤੀ ਹੈ ਤਾਂ ਹੀ ਮੈਂ ਬਲੌਗਿੰਗ ਕਰਨ ਲੱਗੀ ਹਾਂ ਬਿਕੋਜ਼ ਜੇ ਉਹ ਕਰ ਰਹੀ ਹੁੰਦੀ ਉਹਨੇ ਐਂਡਿੰਗ ਕਰਨੀ ਹੁੰਦੀ ਤਾਂ ਅੱਜ ਤਾਂ ਤੁਹਾਨੂੰ ਰੋ ਰੋ ਕੇ ਐਂਡਿੰਗ ਕਰਕੇ ਦਿਖਾਉਂਦੀ ਸਾਰੀ ਸੋ ਇੱਥੇ ਕਰਦੇ ਹਾਂ ਆਪਾਂ ਬਲੌਗ ਦਾ ਐਂਡ ਕੱਲ੍ਹ ਨੂੰ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ ਹਨੀਤ ਦੀਆਂ ਨਵੀਆਂ ਸ਼ਰਾਰਤਾਂ ਅਤੇ ਨਵੀਆਂ ਚੀਜ਼ਾਂ ਦਿਖਾਉਂਗੀ ਤੁਹਾਨੂੰ ਨਵੀਆਂ ਸ਼ਰਾਰਤਾਂ ਨਹੀਂ ਨਵੀਂ ਜ਼ਿੱਦ ਦਿਖਾਉਂਗੀ ਜਿਹੜੀ ਅੱਜ ਕੱਲ੍ਹ ਉਹ ਲੱਗੀ ਹੋਈ ਹੈ ਕਰਨ ਪਹਿਲਾਂ ਮੈਨੂੰ ਇਹ ਹੁੰਦਾ ਸੀ ਵੀ ਇਹਦੀ ਸ਼ਰਾਰਤਾਂ ਨਾ ਇਨੋਸੈਂਟ ਜਿਹੀਆਂ ਹੁੰਦੀਆਂ ਸੀਗੀਆਂ ਹੁਣ ਇਨੋਸੈਂਟ ਨਹੀਂ ਹੁਣ ਤਾਂ ਅਮਨ ਵੀ ਖਿੱਚ ਜਾਂਦੇ ਨੇ ਹਨਾ ਮੈਂ ਕਹਿੰਦੀ ਹੁੰਦੀ ਹਾਂ ਮੈਂ ਕਿਹਾ ਦੇਖਿਆ ਮੈਂ ਸਾਰੀ ਦਿਹਾੜੀ ਸਾਂਭਦੀ ਹਾਂ ਮੈਨੂੰ ਪਤਾ ਵੀ ਮੈਂ ਕਿਵੇਂ ਖਿੱਚਦੀ ਹਾਂ ਜੇ ਤੁਸੀਂ ਕਹਿ ਦਿੰਦੇ ਹੋ ਵੀ ਹਾਏ ਤੂੰ ਖਿੱਚ ਜਾਂਦੀ ਹੈ ਕੁੜੀ ਤੋਂ ਹਨਾ ਮੈਂ ਕਿਹਾ ਮੈਂ ਖਿੱਚਦੀ ਨਹੀਂ ਮਾਂ ਫਿਰ ਵੀ ਪਿਆਰ ਫਿਰ ਵੀ ਉਹ ਮੇਰਾ ਹੀ ਕਰਦੀ ਹੈ ਹਨਾ ਬਸ ਇਹ ਹੁੰਦਾ ਵੀ ਸਾਰਾ ਦਿਹਾੜੀ ਕੰਮ ਆ ਕਰਕੇ ਆ ਕੇ ਫਿਰ ਜਦੋਂ ਬੱਚਾ ਰੀ ਕਰੀ ਜਾਵੇ ਹਨਾ ਇਰੀਟੇਟ ਹੋ ਜਾਂਦਾ ਸੋ ਕੱਲ੍ਹ ਨੂੰ ਮਿਲਦੇ ਹਾਂ ਅੱਜ ਮੈਂ ਵੀ ਬਹੁਤ ਥੱਕੀ ਹੋਈ ਹਾਂ ਆਪਾਂ ਕੱਲ੍ਹ ਨੂੰ ਮਿਲਦੇ ਇੱਕ ਨਵੇਂ ਬਲੌਗ ਦੇ ਨਾਲ ਬਾਏ ਬਾਏ ਜੇ ਤੁਹਾਨੂੰ ਮੇਰਾ ਚੈਨਲ ਪਲੀਜ਼ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਏ ਗੁੱਡ ਨਾਈਟ ਸਾਰਿਆਂ ਨੂੰ